सो हैलो गाइज, वेलकम बैक टू आर यूट्यूब चैनल देवराज व्लॉग्स। अज के व्लॉग च आप लैन चले हैं यामा बरनाले। हम थानू उत्थे जाके यामा दिखावे। डैडी मेरे नाल है ते हुण असीं बरनाले दे कोले ही आ। किन्ने किलोमीटर रह गए? 30-35 रह गए, 40 किलोमीटर रह गए। तो हुण जदों पहुँच जाएंगे उत्थे जाके थानू यामे की कंडीशन भी दिखावे। कंडीशन थानू एवें कहां वधिया नहीं हैगी, आपां बनावांगे उहनूं वधिया। ठीक है, जिदां जिदां हुण तुसीं सपोर्ट कर रहे हो। तो अज के चैनल आप यूट्यूब के लाइक टारगेट आप रखना 300। ठीक है, पजामा तैयार करके थोड़ा दिखावे। बाकी अपना स्पलेंडर भी आप मोडीफाई कर लिया होया, तो जो थोड़ा पता वो इंश्योरेंस क्लेम का किया हूँ आप फिर तैयार करता। तो हम डेली व्लॉग्स आएंगे, तो चैनल में सबसक्राइब कर लो जिन्होंने हम तक नहीं किया। तो हम मैं थोड़ा दिखा दिना, आप राह च आए गए हैं, तो राह जा रहे हैं। तो हम जो उ पहुँच जाएंगे उदों ही मिलते हैं। ठीक है, तो उदों तक व्लॉग ना बने रहो। सो गाइस, तुसीं सोच रहे होंगे एकदम इन्नी रात किवें होगी। तो उदों ना बैटरी मेरी डैड हो गई थी बाई, तो मैं यामा तो ले आया सीगा। तो यामा एक बार स्टार्ट भी करके दिखा दिना जी हुंदा वा। रेस बहुत वध जांदी आ, हले दी रेस रू सैट होण वाली आ। तो हुण इहनूं आपां धोण लगे आ सीगा, तो सवेरे दी लुक दिखाऊंगा एक बारी। हुण धो धू दईए इहनूं, तो हुण यार दोस्त आया सीगा, तो हम चलो इन्हें धो लें। तो फिर कल की प्रॉपर लुक दिखावे, अज भी कल दिखावे। ठीक है, तो हम भी लाइट दिखावे। चलो हम धोने। सो लो जी गाइस, अज हो गया डे टू। तो कल मैं ज़्यादा वधिया तरीके वीडियो शूट नहीं कर पाया क्योंकि रात हो गई थी। तो पहला मेरा जो मैं लैन गया मोटरसाइकिल, तो बैटरी मेरे फोन की कुछ खास सी नहीं, तो फिर मैं शूट नहीं किया। तो एवं वधिया शूट नहीं होनी थी, क्वालिटी भी नहीं आनी थी। तो हम जिवें दिन हो चुके आ देखो। तो हम मैं थोड़ा एक बार मोटरसाइकिल चैक करा दिना। तो आ है वा, तो एक बार हम इन बहर क्ढा। रात में वॉश भी करता सीगा। ठीक है, तो हम तैयार करा हौली हौली। ठीक है, सारा कुछ निकल बफिंग सारा कुछ करा, ए टू जैड टायर पावे पिछे। तो एक बार मैं इन थोड़ी देर तक बहर क्ढ के भी थोड़ा लुक सारी चेकआउट करा। सो लो जी गाइस, आप इन बहर क्ढ लिया। एक बार मैं उतर के दिखा दा, तो इन स्टार्ट भी कर देंगे। हले स्टार्ट सही नहीं हुंदा, आप हम मिसिंग प्रॉब्लम ही सही कराने जानी है। मिस मार दा थोड़ी जी, तो हले इदा का वा, तुम देख लो बिफोर लुक। ये थोड़े दिन तक इन आप कर देना। ठीक है, तो हम एक बार इन्हें स्टार्ट कर दिए। देखिए हम दादी के चौक खिंच के तेल ऑन कर, पेट्रोल ना नाले दा सिस्टम हुंदा, पेट्रोल बंद करना पैंदा नाल। सो गाइस, एक बार इन्हें स्टार्ट कर लिए, गर्म कर लिए, फिर थोन दिखाना। सो गाइस, हम आप दुकान पर आ चुके थे। इन चला के मिस बहुत मार रहा है, हम बाइक खोल के देखने लगा। प्लग च कार बनानी है ना, प्लग खोल के देख रहे हैं एक बारी। सो बाकी हम इनू अज आप टायर भी वधिया पवा देवे, जिद ने वधिया थोड़ी लुक आजूगी। तो हो सकता है मड़गाड़ भी, मड़गाड़ मिल जूगा चौंक तो, मड़गाड़ कल ही लैके आया हाले इदा ही दे। हुण इहनूं आपां हौली हौली तैयार करांगे। तो अगे हैडलाइट का भी सिस्टम पता नहीं लॉक सही होण वाले आ, करांगे सारा लोड काम हैगा। लॉक तो नहीं नवें पैणगे, सारा कुछ करावांगे। इंडीकेटर भी इहदे आह बफिंग होऊगी पिछे, इंडीकेटर न्यू पैणगे। तो आह चीज़ आपां इहदी कट देंगे। ठीक है, तो आह अगे वाला भी बफ होण वाला सारा कुछ होएगा। बाई ने प्लग कटता होया। एक बार थोनों इंजन की कंडीशन दिखा दईए, इंजन सारा बफ होण वाला हले, सारा वो होया पिया, बिल्कुल तैयार नहीं है मोटरसाइकिल करने आवा। तो इतने अच्छे मोनोग्राम भी लवावे आप, जिन्ना वधिया लगन लग जूगा। इतने भी आर एक्स 100 लग जूगा। बाकी सिलेंसर तो मैं ज़्यादा कुछ कराने वाला लग नहीं रहा, बेंड होने वाला है बफ। तो इतने माड़ा मोटा करा लाँगे बफ, जिद ने थोड़ी लुक वधिया आजूगी। जंगाल चक दें बफिंग जी होंगी, क्योंकि ओरिजिनल क्रोम होंगे ना ये अंदर भी, तो बफिंग जो करी जाऊंगे तो हट जाती है जंगाल। तो बाकी चलने से तो वधिया वा, इंजन जी तो लिता वा, वो मुंडा तो कहना इंजन बहुत वधिया वा इहदा। तो बाकी हुण चलाए तो पता लगेगा, कल तां इहदा मिस ही मारी जांदा, हले तां इहदा इंजन का पता ही नहीं लग्या क्योंकि मिस मारदा हमेशा। तो हुण बाई प्लग साफ कर रहा, तो फिर जो लाते थोड़ा स्टार्ट स्टूट करके दिखाना इहदा की बनिया। तो व्लॉग ने सारा देख लियो जिन्होंने हुण तक देखा, चैनल में सबसक्राइब भी कर लो। ठीक है, 3000 सबसक्राइबर कंप्लीट करा दो। तो फिर आप जल्दी मोडीफाई करा रहे नाल दी नाल, हुण व्लॉग डेली आएंगे इहदे। तो स्पलेंडर भी है अपना, स्पलेंडर भी सारे पता होगा, स्पलेंडर भी आप करावे वह नाल दी नाल। ए नहीं है कि हुण इह आ गया तो स्पलेंडर नूं छड्ड दांगे, तो स्पलेंडर का भी आप नाल दी नाल कम टच रखांगे। ठीक है, तो व्लॉग्स नूं तुसीं लाइक करी जाओ, चैनल नूं सबसक्राइब कर लो।
ਤੇ ਇੰਸਟਾਗ੍ਰਾਮ ਨੂੰ ਜੀ ਦੇਵਰਾਜ 0070 ਹੈ, ਜਿਨ੍ਹਾਂ ਨੇ ਨਹੀਂ ਕੀਤਾ ਫੋਲੋ ਉਹ ਵੀ ਕਰ ਲਿਓ, ਠੀਕ ਆ। ਅਤੇ ਇੱਥੇ ਆਹ ਦੇਖੋ ਕੀ ਲਿਖਿਆ, ਦ ਵਹੀਕਲ ਕਨਵਰਟਸ ਮਨੀ ਇੰਟੂ ਨੋਇਸ, ਮਤਲਬ ਕਿ ਪੈਸਿਆਂ ਨੂੰ ਇਹ ਨੋਇਸ 'ਚ ਬਦਲ ਦਿੰਦਾ। ਅਤੇ ਹਾਲੇ ਜਾਲੀ ਵੀ ਇਹਦੇ ਵਿੱਚ ਫੁੱਲ ਹੈ, ਅਤੇ ਆਪਾਂ ਇਹਦੀ ਜਾਲੀ ਜੂਲੀ ਕੱਢ ਕੇ ਵੀ ਦਿਖਾਵਾਂਗੇ ਤੁਹਾਨੂੰ ਕਿੱਦਾਂ ਦੀ ਆਵਾਜ਼ ਬਣਦੀ ਆ। ਅਤੇ ਵਲੋਗ ਨਾ ਬਣੇ ਰਹੀ, ਇਹਦੇ ਮੋਟਰਸਾਈਕਲ ਹੁਣ ਅੰਦਰ ਲੱਗ ਚੁੱਕਿਆ, ਕਾਰਬੋਰੇਟਰ ਖੁੱਲ੍ਹ ਰਿਹਾ, ਇੱਧਰਲੇ ਪਾਸੇ ਏਅਰ ਫਿਲਟਰ ਆਏਗਾ। ਅਤੇ ਬਾਕੀ ਹੁਣ ਜੋ ਕਾਰਬੋਰੇਟਰ ਖੁੱਲ੍ਹਦਾ ਵਾ ਉਦੋਂ ਪਤਾ ਲੱਗੂਗਾ। ਸਪਾਰਕ ਪਲੱਗ ਨਾਲ ਥੋੜ੍ਹਾ ਜਿਹਾ ਫਰਕ ਪਿਆ, ਕੁਛ ਖਾਸ ਨਹੀਂ। ਅਤੇ ਆਹ ਖੋਲ੍ਹਤਾ ਇਹਨਾਂ ਨੇ ਸਪਾਰਕ ਪਲੱਗ ਕਾਰਬੋਰੇਟਰ। ਸਾਫ ਕਰਾ ਕੇ ਘਰੇ ਲਿਆਏ ਸੀਗੇ, ਹੁਣ ਇਹਨੂੰ ਸਟਾਰਟਿੰਗ ਦਿਖਾਉਂਦੇ ਤੁਹਾਨੂੰ। ਔਨ ਕੀਤਾ, ਤੇਲ ਔਨ ਆ, ਹੁਣ ਅੱਧੀ ਕਿੱਕ ਤੇ ਬੰਦ ਵੀ ਨਹੀਂ ਹੁੰਦਾ। ਹੁਣ ਇੱਕ ਵਾਰੀ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਬਣਾਈ। ਆਪਾਂ ਹੁਣ ਵਲੌਗ ਕੰਟੀਨਿਊ ਕਰਦੇ ਹਾਂ, ਨਹਾ ਕੇ ਆ ਗਏ ਸੀ, ਤਿਆਰ ਤਿਉਰ ਹੋ ਗਿਆ ਸੀਗਾ। ਅਤੇ ਬਾਕੀ ਹੁਣ ਦੁਕਾਨ 'ਤੇ ਖੜ੍ਹੇ ਹਾਂ, ਇਹ 'ਚ ਟਾਇਰ ਪਾਉਣ ਲੱਗਿਆਂ ਪਿੱਛੇ, ਜਿਹੜਾ ਸਪਲੈਂਡਰ ਦਾ ਮੇਰੇ ਅੱਗੇ ਹੁੰਦਾ ਸੀਗਾ ਅਤੇ ਉਹ 'ਚ ਪਿੱਛੇ ਪੈ ਜੂਗਾ, ਅਤੇ ਸਪਲੈਂਡਰ ਦਾ ਓਰੀਜਨਲ ਉਹ ਪਿਆ ਜਿਹੜਾ ਹੁੰਦਾ ਵਾ ਇਹਦੇ ਨਾਲ, ਅਤੇ ਉਹ ਇਹਦੇ ਅੱਗੇ ਪੈ ਜੂਗਾ। ਅਤੇ ਹੁਣ ਜਦੋਂ ਪੈਂਦਾ ਨਾਲ ਨਾਲ ਤੁਹਾਨੂੰ ਦਿਖਾਈ ਜਾਂਦਾ। ਉਸ ਤੋਂ ਬਾਅਦ ਟਾਇਰ ਆਲਮੋਸਟ ਖੁੱਲ੍ਹ ਚੁੱਕਿਆ, ਬਾਕੀ ਹਰਵੀਰ ਮੇਰਾ ਨਾਲ ਛੱਲਾ ਵੀ ਚੇਂਜ ਕਰਨਾ ਹੈ ਨਾ ਚਾਬੀ ਦਾ, ਛੱਲਾ ਹੋਰ ਹੀ ਕੋਈ ਜਿਹਾ ਲਾਇਆ ਹੈ ਨਾ ਕਾਲੀਆ। ਖੁੱਲ੍ਹ ਚੁੱਕਿਆ ਟਾਇਰ, ਅਲਾਈ ਵੀਲ ਕੱਢ ਕੇ ਉਹ 'ਚ ਪਾ ਦੀ ਹੈ, ਅਲਾਈ ਵੀਲ ਨਹੀਂ ਪੈਂਦੀ ਫਿਰ ਇਹ 'ਚ ਨਾ, ਉਹ ਨਹੀਂ ਚੱਲਣੇ ਗਜ ਨਹੀਂ ਚੱਲਣੇ ਇਹ 'ਚ, ਇਹ ਤਾਂ ਜਮ੍ਹਾਂ ਹੀ ਜਲੂਸ ਹੋਏ ਹੋਏ ਜਮ੍ਹਾਂ ਹੀ ਗੰਦਾ ਹੈ ਨਾ, ਗਜਾਂ ਦਾ ਭੈੜਾ ਲੱਗੂਗਾ। ਤਾਂ ਸਪਲੈਂਡਰ ਹੈ ਕਿ ਨਹੀਂ ਹਲੇ ਤਾਂ ਵਧੀਆ ਲੱਗਦਾ, ਹੈਗੇ ਲੋਕੀ ਕਹਿੰਦੇ ਬੈਲੀਆਂ ਤੋਂ ਹੈਗੇ ਆਪਣਾ ਜੰਮ, ਸ਼ੌਂਕ ਨਾਲ ਬਿੱਲੋ ਅਸੀਂ ਰੱਖਿਆ ਹੈ ਜੰਮ ਚੰਡੀਗੜ੍ਹ ਵਿੱਚ ਮਾਰੇ ਗੇੜੀ ਜਿਵੇਂ ਘੁੰਮਦਾ ਉਹ ਬੰਮ, ਹੁਣ ਇੱਥੇ ਵੀ ਜਾਮੇ ਵਾਲੇ ਲੱਗ ਜਾਣਗੇ ਫਿਰ ਪ੍ਰੋਪਰ ਜਾਮਾ ਲੱਗੂਗਾ, ਹਲੇ ਸਪਲੈਂਡਰ ਹੀ ਲੱਗ ਰਿਹਾ ਹੈ ਪੁਰਾਣਾ ਮਾਡਲ ਸਪਲੈਂਡਰ ਹੈ ਨਾ। ਫਿਰ ਰਿਮ ਦੇ ਕਨਵਰਟ ਕਰਤਾ ਹੋਰ ਸਪਲੈਂਡਰ ਨਹੀਂ ਜਾਮੇ, ਇਹਦੇ ਰਿਮਾਂ ਦੀ ਯਾਰ ਹਾਲੇ ਗੱਲਬਾਤ ਜੀ ਨਹੀਂ ਬਣੀ ਹੈ ਨਾ, ਪਫ ਹੋ ਕੇ ਹੀ ਬਣੂਗੀ। ਸੋ ਇਹਦੇ ਇੱਕ ਚੀਜ਼ ਨਾਲੇ ਮੈਂ ਦੱਸ ਦਿੰਦਾ, ਜਦੋਂ ਜਿਹਨਾਂ ਕੋਈ ਜਾਮੇ ਹੈਗੇ ਆ ਵੈਸੇ ਸਾਰਿਆਂ ਨੂੰ ਪਤਾ ਹੀ ਹੋਣਾ, ਜਿਹੜੇ ਨਵੇਂ ਲੈਣਗੇ ਤੇਲ ਜੋ ਚਲਾਉਣਾ ਬਾਈ ਔਨ 'ਤੇ ਕਰਿਆ ਕਰੋ, ਠੀਕ ਆ, ਜੋ ਨਹੀਂ ਚਲਾਉਣਾ ਔਫ 'ਤੇ। ਪਤਾ ਕੀ, ਜੇ ਤੁਸੀਂ ਤੇਲ ਖੜ੍ਹੇ 'ਤੇ ਵੀ ਔਨ 'ਤੇ ਛੱਡ ਦਿੰਦੇ ਹੋ ਉਹਦੇ ਨਾਲ ਇਹਦੇ ਨਾਲ ਉਹ ਹੋ ਜਾਂਦਾ ਜੱਟ ਇਹਦੇ ਹੁੰਦੇ ਜਿਹੜੇ ਕਾਰਬੋਰੇਟਰ ਦੇ ਉਹ ਗੰਦੇ ਹੋ ਜਾਂਦੇ, ਫਿਰ ਇਹਦੀ ਪਿਕਅਪ ਜਮ੍ਹਾਂ ਹੀ ਘੱਟ ਜੂਗੀ। ਅਤੇ ਤੇਲ 'ਚ ਜ਼ਿਆਦਾ ਰੱਖੋ, ਅਤੇ ਜਾਮੇ ਤੋਂ ਤੁਸੀਂ ਦੇਖ ਲਿਆ ਕਰੋ, ਪ੍ਰੋਟੋਕੋਲ ਕੰਪਨੀ ਹੁੰਦੀ ਸੀਗੀ ਆਹੀ ਦਿੰਦੀ ਸੀਗੀ ਇਹਦੇ ਮੀਟਰ ਜਾਮੇ ਦੇ ਓਰੀਜਨਲ, ਉਹਦੇ ਵਿੱਚ ਇਹਦਾ ਸਾਰਾ ਸਮਾਨ ਹਾਲੇ ਤੱਕ ਓਰੀਜਨਲ ਆ ਮੀਟਰ ਸ਼ੀਟਰ, ਆਹ ਕੀ ਨਵੀਂ ਪਾਈ ਹੋਈ ਆ ਮੈਨੂੰ ਲੱਗਦਾ ਹੈ ਨਾ, ਕੀ ਨਵਾਂ ਹੋਣਾ, ਇੰਡੀਕੇਟਰ ਨਵੇਂ ਹੋਣੇ ਆ, ਓਰੀਜਨਲ ਹੀ ਲੱਗ ਰਿਹਾ ਮੈਨੂੰ, ਬਾਫੋ ਕੇ ਓਰੀਜਨਲ ਲੈਣਾ, ਆਹ ਵੀ ਬਾਫੋ ਕੇ ਸਹੀ ਹੋ ਜੂਗਾ ਪਤਾ ਆਹ ਚੀਜ਼, ਹਾਂ ਹੋ ਜੂਗਾ, ਅਦੇ ਹੱਥ ਲਾ ਕੇ ਦੇਖ ਬਰਾਬਰ ਹੀ ਸੇਮ ਹੀ ਆ, ਨਹੀਂ ਤਾਂ ਜੰਗਾਲ ਜੰਗੂਲ ਹੁੰਦਾ ਹੋਰ ਸਿਸਟਮ ਦਾ, ਖੋਲ ਕੇ ਬਾਫ ਕਰਾਂਗੇ। ਬਾਕੀ ਆਹ ਵੀ ਬਾਫ ਹੋਊਗਾ ਮੜਕਾ ਦਿੰਦੇ ਤੁਹਾਨੂੰ ਨਾਲ ਕਿੱਦਾਂ ਲੱਗਾ।
ਸੈੱਟ ਹੋ ਜਾਂਦੀਆਂ ਫਿਰ ਥੱਲੇ ਜਾਂਦੀਆਂ ਹੈ ਨਾ ਫਿਰ ਸੈੱਟ ਹੋਈ ਅਤੇ ਹੁਣ ਦੇਖਦੇ ਹਾਂ ਗਿੱਲ ਚੌਂਕ ਜਾਵਾਂਗੇ ਅਤੇ ਮੋਨੋਗ੍ਰਾਮ ਲਵਾਂਗੇ ਤੁਹਾਨੂੰ ਦਿਖਾਉਣ ਨੇ ਤਿੰਨ ਦੁਕਾਨ ਪਤਾ ਵੈਸੇ ਕਿਹੜੀ ਆ ਪੁੱਛ ਲਾਂਗੇ ਉਹਨੇ ਗਾਇਦੇ ਤਾਂ ਰਿਮ ਖੁੱਲ ਰਿਹਾ ਬਾਕੀ ਹੈੱਡਲਾਈਟ ਦੱਸਿਓ ਮੁੰਡੇ ਕਿੱਦਾਂ ਦੀ ਲੱਗਦੀ ਆ ਚਲਾ ਕੇ ਦਿਖਾਈ ਅੰਦਰ ਵਾਲੀ ਗਾਈ ਅੰਦਰ ਵਾਲੀ ਜਗ ਨਹੀਂ ਹਟ ਗਈ ਮੈਨੂੰ ਲੱਗਦਾ ਬੰਦ ਕਰ ਹਟ ਗਈ ਸਾਲੀ ਜਗ ਨਹੀਂ ਹਟ ਗਈ ਹੈ ਨਾ ਨਹੀਂ ਉਹ ਨਹੀਂ ਜਾਗ ਰਹੀ ਆ ਕੱਲੀ ਚੱਲ ਕੋਈ ਨਾ ਕਰ ਦਾਂਗੇ ਲੋਡ ਆਪ ਹੀ ਕਰ ਦਾਂਗੇ ਫਿਊਜ਼ ਨਹੀਂ ਹੋਏ ਹੋਣੇ ਤਾਰ ਤੂਰ ਹਿੱਲ ਗਈ ਹੋਣੀ ਇੱਧਰ ਰਿਮ ਖੁੱਲ ਗਈ ਰਿਮ ਖੁੱਲ ਚੁੱਕੇ ਅਲਾਈ ਵੀਲ ਕਹਿੰਦੇ ਕੋਈ ਨਾ ਦੋਨਾਂ ਅੱਗੇ ਵਿੱਚ ਵੀ ਨਵਾਂ ਪਾਵਾਂਗੇ ਚੌੜਾ ਉੱਚ ਵੀ ਕੁਛ ਨਾ ਕੁਛ ਘੈਂਟ ਕਰਾਂਗੇ ਬਾਕੀ ਟਾਈਮ ਹੀ ਦੱਸਦਾ ਹੁੰਦਾ ਕੀ ਕਰਾਂਗੇ ਕੀ ਨਹੀਂ ਕੀ ਤਾਂ ਨਾ ਹੀ ਕਰੀਏ ਕੀ ਤਾਂ ਕਰ ਦਈਏ ਕੁਛ ਨਹੀਂ ਪਤਾ ਟਾਈਮ ਦਾ ਕੀ ਪਤਾ ਅੱਜ ਵੀ ਪਵਾ ਦਈਏ ਕੁਛ ਨਹੀਂ ਪਤਾ ਹੁੰਦਾ ਬਾਕੀ ਹੁਣ ਪਤਲਾ ਟਾਇਰ ਚੜ੍ਹਨ ਲੱਗਾ ਟਾਇਰ ਚੜ੍ਹ ਗਿਆ ਅਤੇ ਹੁਣ ਜਦੋਂ ਚੜ੍ਹ ਜਾਂਦੇ ਆ ਇੱਕ ਵਾਰ ਉਦੋਂ ਦਿਖਾ ਦਾਂਗੇ ਲੋਕਾਂ ਦਾ ਵਲੌਗ ਬਹੁਤ ਲੰਬਾ ਹੋ ਜਾਣਾ ਹੈ ਨਾ ਅਤੇ ਟਾਇਰ ਪੈ ਜੂਗਾ ਹੁਣ ਪਤਾ ਲੱਗੂਗਾ ਲੋਕ ਨਾਲ ਨੰਬਰ ਪਲੇਟ ਲਵਾਉਂਦੇ ਹਾਂ ਫਿਰ ਤੁਹਾਡਾ ਵਧੀਆ ਲੱਗੂਗਾ ਅਤੇ ਚਲੋ ਹੁਣ ਥੋੜ੍ਹੀ ਦੇਰ ਤੱਕ ਵਲੌਗ ਕੰਟੀਨਿਊ ਕਰਦੇ ਹਾਂ ਵਲੌਗ ਨਾਲ ਬਣੇ ਰਹੀਓ ਟਾਇਰ ਚੜ੍ਹ ਚੁੱਕਿਆ ਇਹਦੇ ਨਾਲ ਤਾਂ ਨਹੀਂ ਲੱਗੂਗਾ ਕਿਤੇ ਉਹ ਤਾਂ ਪੈ ਹੀ ਜਾਂਦਾ ਹੁਣ ਵਧੀਆ ਲੱਗ ਰਿਹਾ ਹੈ ਨਾ ਹੋਰ ਹੀ ਲੰਡਾ ਲੁੱਚਾ ਹੋ ਜਾਣਾ ਜਮਾਂ ਹੀ ਹੁਣ ਵਧੀਆ ਲੱਗਦਾ ਤੁਸੀਂ ਜਿੱਥੇ ਉਹ ਵਲੌਗ ਕਮੈਂਟ ਕਰਕੇ ਵਧੀਆ ਲੱਗ ਰਿਹਾ ਕਿ ਨਹੀਂ ਬਾਕੀ ਮੈਨੂੰ ਤਾਂ ਹੁਣ ਥੋੜ੍ਹਾ ਸਹੀ ਲੱਗਣ ਲੱਗ ਗਿਆ ਬਾਕੀ ਹੁਣ ਨੰਬਰ ਪਲੇਟ ਲੱਗੂਗੀ ਲੋਕ ਜਾਊਗਾ ਬਾਕੀ ਆਪਣਾ ਸਪਲੈਨ ਹੈਗਾ 120 ਗੱਲਬਾਤ ਆ ਫਿਰ ਇੱਥੇ 130 ਪਾਵਾਂਗੇ ਸਪੋਰਟ ਕਰੋ ਪੂਰੀ ਪੂਰੀ ਪਰ ਇਹ ਰੇਡੇ ਚੌੜੇ ਕਰਨੇ ਕੀ 120 ਹੱਦ ਸਹੀ ਆ ਹੈ ਨਾ ਹੱਦ ਉਹਦੇ ਨਾਲ ਦਾ ਉਹਦੇ ਵਿੱਚ ਉਹਦੇ ਨਾਲ ਦਾ ਹੀ ਅੱਗੇ ਨਹੀਂ ਨਵੇਂ ਵਾਲਾ ਅੱਗੇ ਅੱਗੇ ਘਸਿਆ ਜਾ ਅੱਗੇ ਅੱਗੇ ਨਵਾਂ ਹੀ ਚੱਲਦਾ ਪਿੱਛੇ ਘਸਿਆ ਨਹੀਂ ਚੱਲਦਾ ਪਿੱਛੇ ਘਸਿਆ ਚੱਲਦਾ ਅੱਗੇ ਨਵਾਂ ਕਿਉਂਕਿ ਅੱਗੇ ਭਰਾਵਾ ਅੱਗੇ ਵਾਲਾ ਟਾਇਰ ਆਏ ਆ ਮੋੜਿਆ ਅੱਗੇ ਵਾਲਾ ਜਾਂ ਸਲਿੱਪ ਹੋ ਗਿਆ ਬੁੜਕਾਂਗੇ ਬਹੁਤ ਬੁਰੇ ਪਿਛਲੇ ਨਾਲ ਕੰਮ ਚੱਲ ਜਾਂਦਾ ਹਾਲੇ ਪਿੱਛੇ ਵਾਲੇ ਪਸੀਨੇ ਵਾਲੇ ਆ ਗਏ ਯਾਰ ਮੇਰੇ ਦਾ ਕੰਮ ਕਰਾਈ ਜਾਂਦੇ ਆ ਹੁਣ ਅਲਾਈ ਵੀਲ ਪਾਉਣੇ ਆ ਕਿਹੜੇ ਲਾਏ ਪਈ ਆ ਪਵਾਈਏ ਐਸ ਵਾਲੇ ਮਰਸਡੀ ਵਾਲੇ ਐਸ ਵਾਲੇ ਪਾਉਂਦੇ ਆ ਉੱਦਾਂ ਦੀ ਵੱਡੀ ਹੱਬ ਵਾਲੀ ਪਵਾ ਦਾਂਗੇ ਐਕਸਚੇਂਜ ਕਰਦਾ ਕਰਾਂਗੇ ਕਦੇ ਸਪਲੈਂਡਰ ਟਾਇਰ ਸਮੇਤ ਹੀ ਉੱਧਰ ਵੱਡੇ ਐਸ ਪਾਉਂਦੇ ਆ ਵੱਡੀ ਹੱਬ ਵਾਲੇ ਹੈ ਕਿ ਨਹੀਂ ਕਿਹੜੇ ਰੰਗ ਦੇ ਯਾਰ ਬਲੈਕ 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 ਲੱਗਦਾ ਸਿਲਵਰ ਲਾ ਲਾਂਗੇ ਫਿਰ ਕਰ ਲਿਆ ਕਰਾਂਗੇ ਬਲੈਕ ਪੱਕੀ ਲੁੱਕ ਚੈੱਕ ਕਰੋ ਹੁਣ ਸਪਲੈਂਡਰ ਵਾਲੀ ਲੁੱਕ ਆ ਗਈ ਪਿੱਛੋਂ ਬਹੁਤ ਸੋਹਣਾ ਲੱਗ ਰਿਹਾ ਹੁਣ ਤਾਂ ਪਤਾ ਲੱਗ ਰਿਹਾ ਕੁਛ ਹੁਣ ਮੈਨੂੰ ਲੱਗਦਾ ਕਿਰੇ ਬ੍ਰੇਕ ਵੀ ਵਧੀਆ ਵੱਜੂਗੀ ਪਹਿਲਾਂ ਨਾ ਜਿਵੇਂ ਆਪਾਂ ਬ੍ਰੇਕ ਮਾਰਦੇ ਸੀਗੇ ਉਦੋਂ ਸਲਿੱਪ ਮਾਰਦਾ ਸੀਗਾ ਦੱਸ ਕਿਵੇਂ ਸਲਿੱਪ ਮਾਰਦਾ ਸੀ ਟੇਡਾ ਹੋਇਆ ਟੇਡਾ ਹੋਇਆ ਕਿੱਟ ਮਾਰਨੀ ਭਰਾਵਾ ਸੁੱਟ ਦੇਣਾ ਸੀ ਰਾਤ ਮੈਂ ਡਿੱਗਣ ਵਾਲਾ ਸੀਗਾ ਉੱਥੇ ਹੈ ਨਾ ਕਿੱਟ ਮਾਰੀ ਇਹਨੇ ਭਰਾਵਾ ਉਹ ਤਾਂ ਆਪਾਂ ਨੂੰ ਹੁਣ ਚਲਾਉਣੇ ਆ ਗਏ ਤਾਂ ਬ੍ਰੇਕ ਛੱਡ ਦਿੰਦੇ ਹਾਂ ਜਿਹੜਾ ਨਵਾਂ ਨਵਾਂ ਬੰਦਾ ਬ੍ਰੇਕ ਮਾਰੂਗਾ ਨਾ ਇਹਦੀ ਬ੍ਰੇਕ ਥੱਲੇ ਹੀ ਰਹਿ ਜੂਗੀ ਬੰਦਾ ਸੜਕ 'ਤੇ ਸਪਲੈਸ਼ ਉਹ ਤਾਂ ਸਾਡੇ ਵਰਗਿਆਂ ਨੂੰ ਪਤਾ ਵਾ ਕਿ ਬ੍ਰੇਕ ਛੱਡਣੀ ਹੁੰਦੀ ਆ ਮਰਾੜ ਹੀ ਗਿਰ ਗਿਆ ਸੀਗਾ ਇੱਕ ਤੈਨੂੰ ਪਤਾ ਆਪਾਂ ਨਾਂ ਨਹੀਂ ਲਵਾਂਗੇ ਬੁਲਟ ਤੋਂ ਗਿਰਿਆ ਸੀਗਾ ਰਗੜਦਾ ਜੀ ਪਿੱਛੇ ਵੀ ਇੱਕ ਹੋਰ ਮੁੰਡਾ ਬੈਠਾ ਸੀਗਾ ਦੋਨੋਂ ਸੜਕ ਤੇ ਕੀ ਕੀਆਂ ਕਰਾਂਗੇ ਗਾਇਸ ਕੰਮ ਟਾਇਟ ਹੋਣ ਵਾਲਾ ਅਤੇ ਹੁਣ ਜਦੋਂ ਟਾਇਟ ਹੋ ਜੂਗਾ ਉਦੋਂ ਹੀ ਲੁੱਕ ਦਿਖਾਵਾਂਗੇ ਇੱਦਾਂ ਵਲੌਗ ਬਹੁਤ ਲੰਬਾ ਹੋ ਜਾਣਾ ਤੁਸੀਂ ਤੁਹਾਨੂੰ ਪਤਾ ਹੀ ਆ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਹੁਣ ਤੱਕ ਦੇਖ ਰਹੇ ਆ ਅਤੇ ਵਲੌਗ ਨੂੰ ਪੂਰਾ ਦੇਖਿਓ ਐਂਡ ਤੱਕ ਠੀਕ ਆ ਮਜ਼ੇਦਾਰ ਵਲੌਗ ਆ ਸਾਡਾ ਮਜ਼ੇਦਾਰ ਗਾਇਸ ਹੁਣ ਆਪਾਂ ਇਲੈਕਟ੍ਰਿਕ 'ਤੇ ਆ ਚੁੱਕੇ ਹਾਂ ਸਾਡੇ ਪਿੱਛੇ ਪਿੱਛੇ ਬੱਸ ਇਲੈਕਟ੍ਰਿਕ ਸਾਡੀ ਚੈੱਕ ਕਰੋ ਕਿੰਨੀ ਘੰਟਾ
ਤੇ ਯਾਮਾ ਆਪਾਂ ਘਰੇ ਲਾਤਾ ਸਪਲੈਂਡਰ ਵੀ ਘਰੇ ਲਾਤਾ ਤੇ ਆ ਦੇਖੋ ਸ਼ੀਸ਼ੇ ਮੁੰਡੇ ਚੈੱਕ ਕਰੋ ਘੈਂਡਾ ਤੇ ਹੁਣ ਆਪਾਂ ਇਹ ਤੇ ਜਾ ਰਹੇ ਹਾਂ ਗਿੱਲ ਚੌਂਕ ਦੇਖ ਕੇ ਆਉਂਦੇ ਹਾਂ ਮੋਨੋਗ੍ਰਾਮ ਜਿਹੜੇ ਯਾਮੇ ਵਾਲੇ ਹੁੰਦੇ ਆ ਤੇ ਆਰ ਐਕਸ ਹੰਡਰਡ ਵਾਲੇ ਉਹਨਾਂ ਦਾ ਕੀ ਸਿਸਟਮ ਆ ਤੇ ਲੈ ਕੇ ਆਉਂਦੇ ਹਾਂ ਉਹ ਲਾਵਾਂਗੇ ਤੇ ਸਾਈਡ ਦੇ ਟੈਂਕੀ ਦੇ ਗੋਲਡਨ ਲਾਈਨਿੰਗ ਵੀ ਕਰਾਉਣੀ ਆ ਤੁਹਾਨੂੰ ਸਾਰਾ ਵਲੌਗ ਦਿਖਾਵਾਂਗੇ ਸਾਰਾ ਸਾਰਾ ਦੇਖਣਾ ਸੀਗਾ ਤੇ ਸਕਿੱਪ ਨਾ ਕਰਿਓ ਸੀਗਾ ਤੇ ਤੁਹਾਨੂੰ ਇਹਦੀ ਨੌਲੇਜ ਵੀ ਦੇਵਾਂਗੇ ਯਾਮੇ ਬਾਰੇ ਕਿਵੇਂ ਚੱਲਦਾ ਕਿਵੇਂ ਨਹੀਂ ਤੇ ਤੁਹਾਨੂੰ ਇੱਕ ਵਾਰ ਹੁਣ ਭਜਾ ਕੇ ਵੀ ਦਿਖਾਵਾਂਗੇ ਹਲੇ ਤਾਂ ਭਜਾ ਕੇ ਨਹੀਂ ਦਿਖਾਇਆ ਆਹ ਕੀ ਹੋ ਗਿਆ ਮਾੜੀ ਜਿਹੀ ਨਪੀਰਾ ਜੇ ਤੁਰਦੀ ਨਹੀਂ ਹੈ ਨਾ ਸਗਾਏ ਤਾਂ ਹੁਣ ਆਪਾਂ ਗਿੱਲ ਚੌਂਕ ਪਹੁੰਚ ਜਾਈਏ ਫਿਰ ਤੁਹਾਨੂੰ ਦਿਖਾਉਂਦੇ ਹਾਂ ਸਪੀਡ ਦੇਖੋ ਹੈਂ ਟੌਪ ਸਪੀਡ ਕਿੰਨੀ ਟੌਪ ਸਪੀਡ ਆ ਜਾਂ ਟੌਪ ਸਪੀਡ ਆ ਹੌਲੀ ਹੌਲੀ ਚੱਲ ਰਹੀ ਆ ਮਾੜੀ ਪਿਕਅਪ ਘੱਟ ਆ ਹਾਲੇ ਤਾਂ ਬੈਟਰੀ ਵੀ ਘੱਟ ਆ ਸਟੇਜ ਮੂਵੀ ਆ ਸਗਾਏ ਤਾਂ ਦੇਖੋ ਇਹ 'ਚ ਮੋਡ ਨੇ ਸਿੰਪਲ ਮੋਡ ਡਬਲ ਮੋਡ ਪਾਵਰ ਮੋਡ ਪਹਿਲੇ ਤਾਂ ਕਿੰਨੇ ਮੋਡ ਤੋਂ ਕਿੰਨੇ ਚੜ੍ਹਦੀ ਆ ਬਸ ਫਿਰ ਪਹਿਲੇ ਤਾਂ ਰੱਖ ਐਵਰੇਜ ਵੀ ਜ਼ਿਆਦਾ ਦਊਗੀ 30 'ਤੇ ਚੱਲਾਂਗੇ ਸਗਾਏ ਤਾਂ ਆਪਾਂ ਪਹੁੰਚ ਜਾਈਏ ਫਿਰ ਮਿਲਦੇ ਹਾਂ ਸਗਾਏ ਤਾਂ ਆਪਾਂ ਗਿੱਲ ਚੌਂਕ ਆ ਗਏ ਸੀਗੇ ਆਪਣੀ ਇਲੈਕਟ੍ਰਿਕ ਖੜੀ ਆ ਪਸੀਮ ਆਟੋ ਆ ਅਤੇ ਇੱਥੋਂ ਮਿਲ ਗਿਆ ਬਾਈਆਂ ਨੇ ਦੇਤਾ ਸਮਾਨ ਅਤੇ ਆਹ ਲਿੱਤਾ ਇੱਕ ਆਰ ਐਕਸ ਹੰਡਰਡ ਲਿੱਤਾ ਅਤੇ ਆਹ ਲਿੱਤਾ ਅਤੇ ਆਹ ਚੱਕ ਅਤੇ ਪੈਸੇ ਬਾਈ ਨੇ ਕਰਤੇ ਵਾਪਸ 135 ਦਾ ਲਾਤਾ ਸੀ ਸਮਾਨ ਅਤੇ ਹੁਣ ਜਾ ਕੇ ਲਾਉਂਦੇ ਹਾਂ ਅਤੇ ਦੇਖਦੇ ਹਾਂ ਕਿਵੇਂ ਲੱਗੂਗਾ ਅਤੇ ਮਿਲਦੇ ਹਾਂ ਤੁਹਾਨੂੰ ਘਰ ਜਾ ਕੇ ਸਗਾਏ ਹੁਣ ਘਰ ਆ ਚੁੱਕੇ ਸੀ ਸਕੂਟਰੀ ਲਾਤੀ ਇਹਦੀ ਇਲੈਕਟ੍ਰਿਕ ਤਾਂ ਹੁਣ ਆਹ ਲਾਵਾਂਗੇ ਯਾਮੇ 'ਤੇ ਯਾਮਾ ਆਪਣਾ ਆਹ ਦੇਖੋ ਦੱਸੋ ਕਿੰਨੇ ਦੇ ਆਏ ਹੁਣ 135 ਅੱਗੇ ਆ ਲੱਗੂਗਾ ਆਹ ਵਾਲਾ ਹੈਨਾ ਲੱਗ ਕੇ ਵਧੀਆ ਲੱਗਣ ਲੱਗ ਜਾਓ ਅਤੇ ਆਰ ਐਕਸ ਹੰਡਰਡ ਸਾਈਡ ਆਰ ਐਕਸ ਹੰਡਰਡ ਟੱਪ ਅਤੇ ਆਹ ਆਏ ਆ ਟੈਂਕੀ ਦੇ ਇੰਜਨ 'ਤੇ ਵੀ ਕਹਿੰਦਾ ਸੀ ਮੈਂ ਕਿਹਾ ਇੰਜਨ 'ਤੇ ਰੋਕ ਕੇ ਲੈ ਕੇ ਜਾਊਂਗਾ ਹੈ ਨਾ ਇੰਜਨ 'ਤੇ ਵੀ ਨਾ ਇੱਥੇ ਲਿਖਿਆ ਹੁੰਦਾ ਕੁਛ ਨਾ ਕੁਛ ਹੀ ਐਸ ਪਤਾ ਨਹੀਂ ਉਹਦੇ ਨਾਲ ਲਿਖਾ ਲਈ ਨਾ ਵਾਈਟ ਉਹਦੇ ਨਾਲ ਹਾਂ ਟੇਪ ਨਾਲ ਉਹਦੇ ਨਾਲ ਵਧੀਆ ਲੱਗੂ ਉਹ ਵਾਈਟ ਹੀ ਲੱਗਿਆ ਹੁੰਦਾ ਟੇਪ ਮੈਂ ਪੇਚਕਸ ਲੈ ਕੇ ਲਾ ਲਵਾਂਗਾ ਸਵੇਰ ਨੂੰ ਪੇਚਕਸ ਚੱਕ ਲਈਏ ਫਿਰ ਲਾਉਂਦੇ ਸਵੇਰ ਇਸ ਚਾਬੀ ਮੈਂ ਚੱਕ ਲਈ ਸਪਲੈਂਡਰ 'ਚ ਡੋਲ ਘੱਟ ਕੱਢ ਲੈਂਦੇ ਹਾਂ ਕੋਈ ਕਸ ਨਾ ਕਹੋ ਮੈਂ ਅੱਜ ਵਲੌਗ ਫੜ ਲੈਣ ਦਿੰਦੀ ਹਾਂ ਇਹ ਤਾਂ ਪੇਜ ਕਸ ਨਾਲ ਹੀ ਲੱਗ ਲੈਣੇ ਆ ਹਨਾ ਸਹੀ ਸੇਮ ਲੱਗ ਦੇਖ ਲੈ ਯਾਮੇ ਦੇ ਪਹਿਲਾਂ ਅੱਗੇ ਨੰਬਰ ਪਲੇਟ ਹੀ ਨਹੀਂ ਆਉਂਦੀ ਸੀ ਸ਼ਾਇਦ ਯਾਮੇ ਦੇ ਅੱਗੇ ਸ਼ਾਇਦ ਨੰਬਰ ਪਲੇਟ ਆਉਂਦੀ ਨਹੀਂ ਸੀਗੀ ਉਹਨੂੰ ਹਨਾ ਕਿ ਆਉਂਦੀ ਸੀਗੀ ਫਿਰ ਕਿੱਥੇ ਲੱਗਦੀ ਸੀਗੀ ਇਹਦੇ ਉੱਤੇ ਇਹਦੇ ਥੱਲੇ ਲੱਗਦੀ ਹੋਣੀ ਆ ਪੱਤੀ ਜੀ ਦੇ ਸਰਕਾਰੀ ਤਾਂ ਨੀ ਆਉਂਦੀ ਸੀ ਉਹ ਤਾਂ ਕੱਚ ਵਾਲੀ ਲੱਗਦੀ ਸੀ ਕੰਪਨੀ ਕੱਚ ਵਾਲੀ ਲੱਗ ਦਿੰਦੀ ਸੀਗੀ ਲਵਾਣੀਆਂ ਪੈਂਦੀਆਂ ਸੀ ਬਾਹਰੋਂ ਉਦੋਂ ਲੋਹੇ ਦੀਆਂ ਦਾ ਜ਼ਮਾਨਾ ਸੀਗਾ ਰੈੱਡ ਕਰਾ ਲੈਂਦੇ ਸੀਗੇ ਜਾਂ ਬਲੈਕ ਕਰਾ ਲੈਂਦੇ ਸੀ ਜਾਂ ਨੀਲੀ ਕਰਾ ਕੇ ਪਾਏ ਜਾਂਦੇ ਸੀ ਆਰ ਐਕਸ ਉਹ ਯਾਮਾ ਤਾਂ ਮੈਨੂੰ ਲੱਗਦਾ ਡਬਲ ਟੇਪ ਨਾਲ ਹੀ ਲਵਾਉਣਾ ਪੈਣਾ 3M ਦੀ ਨਟ ਹੈਗੇ ਦੇਖੀ ਉਹਦੇ ਵਿੱਚ ਨਹੀਂ ਹੈਗੇ ਨਾ ਖੋਲਤਾ ਇਧਰ ਬੜਾ ਟਾਈਟ ਹੋ ਗਿਆ ਹੈ ਸਿੱਧਾ ਹੀ ਹੋਊਗਾ ਲੁੱਕ ਚੈੱਕ ਕਰੋ ਕਿੱਦਾਂ ਦੀ ਆ ਰਹੀ ਆ ਟੇਪ ਨਾਲ ਹੀ ਲੱਗਣੀ ਹੈ ਮੈਨੂੰ ਡਬਲ ਟੇਪ ਲਿਆ ਕੇ ਲਾਉਣੀ ਪੈਣੀ ਦੇਖਦੇ ਹਾਂ ਜੇ ਪੇਚ ਪੂਚ ਹੈਗਾ ਵਿੱਚ ਬਸ ਨਹੀਂ ਇੱਕ ਟੇਪ ਲੱਗੀ ਹੋਏਗੀ ਪਿੱਛੇ
ਨਟ ਨਾਲ ਹੀ ਲੱਗਣੇ ਮੈਨੂੰ ਲੱਗਦਾ ਹੈ ਆ ਦੇਖੋ ਆ ਦੇਖੋ ਇੱਥੇ ਛੇ ਹੈਗੇ ਆ ਡਬਲ ਟੇਪ ਨਾਲ ਲਾ ਲਾ ਨਟ ਲੱਗਣਗੇ ਅੰਦਰ ਨਟ ਫਿਰ ਉਹ ਨਹੀਂ ਹੋ ਰਿਹਾ ਅੰਦਰ ਕਸਣਾ ਪੈਂਦਾ ਡਬਲ ਟੇਪ ਨਾਲ ਹੀ ਲਵਾਣੇ ਪੈਣੇ ਆ ਡਬਲ ਟੇਪ ਨਾਲ ਲਾ ਦੂੰਗਾ ਇੱਥੇ 3M ਦੀ ਨਾ ਉੱਥੇ ਲੱਗ ਜੂਗੀ ਐ ਨਾ ਦੇਖ ਲਈ ਇੱਧਰ ਉੱਧਰ ਕਰਨ ਲਾ ਲਈ लॉक ना ही लग जाने ਟੇਪਿੰਗ ਇਹ ਤੋਂ ਨਹੀਂ ਹੋਣੀ ਵਧੀਆ ਉੱਥੇ ਪ੍ਰੀਤ ਪੈਲਸ ਵਾਲੇ ਤੋਂ ਕਰਾ ਕੇ ਲੈਣੀ ਆ ਕਰਾ ਕੇ ਲਿਆਣਾ ਡਬਲ ਲਾਈਨਿੰਗ ਹੋਰ ਸਵਾਈਸ ਆਪਾਂ ਹੁਣ ਉਹ ਲਾ ਕੇ ਦੇਖ ਲਏ ਲੱਗ ਨਹੀਂ ਰਹੇ ਡਬਲ ਟੇਪ ਨਾਲ ਲੱਗਣਗੇ ਆਪਾਂ ਜਾਮਾ ਹੁਣ ਬਾਹਰ ਕੱਢ ਲੈਂਦੇ ਹਾਂ ਅਤੇ ਬਾਹਰ ਕੱਢ ਕੇ ਹੁਣ ਇਹ ਤਾਂ ਲਾਈਨਿੰਗ ਜੀ ਵੀ ਕਰਾਉਣੀ ਆ ਗੋਲਡਨ ਉਹ ਵੀ ਕਰਾ ਦਾਂਗੇ ਹੁਣ ਔਨ ਕਰੀਏ ਪਹਿਲਾਂ ਤੇਲ ਔਨ ਕਰਕੇ ਇੱਕ ਅੱਧਾ ਕੁ ਮਿੰਟ ਤੇਲ ਔਨ ਹੋਣ ਤੋਂ ਥੋੜ੍ਹਾ 10-15 ਸਕਿੰਟ ਔਨ ਮਾਰੋ ਕਿੱਕ ਪਹਿਲੀ ਆਹ ਫੜ ਕੇ ਥੋੜ੍ਹੀ ਤੁਹਾਨੂੰ ਪਾਵਰ ਵੀ ਇਹਦੀ ਦਿਖਾ ਦਿੰਦੇ ਹਾਂ ਇੱਥੇ ਖੜ ਕੇ ਐਂਗਲ ਸੈੱਟ ਆ ਰਿਹਾ ਸਗਾਈ ਤਾਂ ਹੁਣ ਚੈੱਕ ਕਰੀਓ ਪਾਵਰ ਚੈੱਕ ਕਰੀਓ ਪਾਵਰ ਫੀਲ ਕਰੀਓ ਯਾਮਾ ਤੁਹਾਨੂੰ ਆਪ ਹੀ ਦੱਸੂਗਾ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਇਹਦੀ ਪਾਵਰ ਕੀ ਆ ਪਾਵਰ ਚੈੱਕ ਕਰੋ ਕਿੱਡੀ ਆ ਇਹ ਚ ਦੂਜੇ ਤੀਜੇ 'ਚ ਵੀ ਖੜਾ ਹੈ ਨਾ ਕਹੇ ਤਾਂ ਆਪੇ ਹੀ ਦੱਸ ਦਿੰਦਾ ਯਾਮਾ ਦੱਸਣਾ ਨਹੀਂ ਪੈਂਦਾ ਕਹਿੰਦੇ ਤਾਂ ਹੀ ਤਾਂ ਇਹ ਘੱਟ ਮਿਲਦਾ ਕਿਸੇ ਦੇ ਦੀਂਦਾ ਨਹੀਂ ਆਹ ਕੱਪੜੇ ਵੀ ਲਿਬੜ ਗਏ ਚਲੋ ਕੋਈ ਨਹੀਂ ਮਤਲਬ ਪਾਵਰ ਲਈ ਤਾਂ ਲਿੱਤਾ ਆਪਾਂ ਯਾਮਾ ਹੈ ਨਹੀਂ ਜਿਹੜਾ 135 ਹੁੰਦਾ ਉਹ ਵੀ ਬਹੁਤ ਵਧੀਆ ਹੁੰਦਾ ਸ਼ੌਕਰ ਇਹਦੇ ਹਲੇ ਵੀ ਲੀਕ ਹੀ ਆ ਕੋਈ ਨਾ ਭਰਾਵਾਂਗੇ ਹੋਰਨ ਚੈੱਕ ਕਰੋ ਬਾਬਿਓ ਖਿੱਚੀਏ ਹਲੇ ਡਰ ਲੱਗਦਾ ਯਾਰ ਇਹਦੀ ਨਾ ਬ੍ਰੇਕ ਨਹੀਂ ਕਾਮਯਾਬ ਪਿਛਲੀ ਅਗਲੀ ਤਾਂ ਹੈ ਹੀ ਨਹੀਂ ਆ ਦੇਖੋ ਬ੍ਰੇਕ ਮਾੜੀ ਢਿੱਲੀ ਕਰਾਉਣੀ ਆਪਣੇ ਬਹੁਤ ਟਾਇਟ ਆ ਸਕਿੱਟ ਮਾਰਦੀ ਆ ਉੱਥੇ ਤਾਂ ਬਹੁਤ ਘੰਟਾ ਖੜਾ ਹੋਇਆ ਸੀ ਥੱਲੀ ਨਹੀਂ ਲਿਆ ਤੁਹਾਨੂੰ ਵਧੀਆ ਲੱਗ ਰਿਹਾ ਤਾਂ ਥੱਲੇ ਲਾਈਕ ਕਰ ਦਿਓ ਠੀਕਾ ਕਿਉਂਕਿ ਯਾਮੇ ਨਾ ਆਹ ਚਲਾਉਣ 'ਚ ਫੀਲਿੰਗ ਆ ਜੋ ਹੈਗੀ ਆ ਅਤੇ ਸੁਣਨ 'ਚ ਵੀ ਬਹੁਤ ਫੀਲਿੰਗ ਆਉਂਦੀ ਆ ਜਿਵੇਂ ਹੁਣ ਆ ਰੇਸ ਰੂਸ ਦੇ ਰਿਹਾ ਮੈਂ ਇਹਦਾ ਰਿਸਪੋਂਸ ਬਹੁਤ ਆ ਆਹੀ ਫਾਇਦਾ ਵਾ ਇਹਦਾ ਆਰ 100 ਦਾ ਅਤੇ ਹੁਣ ਇਹਨੂੰ ਆਪਾਂ ਇੱਥੇ ਹੋਲੋਗ੍ਰਾਮ ਲਵਾ ਲਈਏ ਅਤੇ ਹੁਣ ਦੁਕਾਨ 'ਤੇ ਜਾ ਕੇ ਫਿਰ ਮਿਲਦੇ ਹਾਂ ਸਗਾਏ ਜਦੋਂ ਅਸੀਂ ਗਏ ਸੀ ਟੇਪਿੰਗ ਵਾਲੇ ਅਤੇ ਟੇਪਿੰਗ ਵਾਲਾ ਲੱਭਿਆ ਹੀ ਨਹੀਂ ਸਾਨੂੰ ਅਤੇ ਇੱਕ ਲੱਭਿਆ ਉਹ ਕਹਿੰਦਾ ਕਰਦੇ ਨਹੀਂ ਹੈਗੇ ਅਸੀਂ ਅਤੇ ਹੁਣ ਆਪਾਂ ਕੱਲ੍ਹ ਕਰਾਵਾਂਗੇ ਅਤੇ ਹੁਣ ਮੈਂ ਡਬਲ ਟੇਪ ਲਿਆਇਆ ਸੀਗਾ ਹੁਣ ਆਹ ਲਾਉਂਦੇ ਹਾਂ ਚੱਲ ਲਾਈਏ ਫਿਰ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਦਿਖਾਈਏ ਆਹ ਫੜ ਗਏ ਫਿਰ ਪਹਿਲਾਂ ਕੀ ਲਾਈਏ ਫਿਰ ਪਹਿਲਾਂ ਆਹ ਯਾਮਾ ਯਾਮਾ ਲਾਈਏ ਕਿੱਦਾਂ ਲੱਗਣਾ ਇੱਦਾਂ ਸਵਾਈਜ਼ ਇੱਦਾਂ ਲੱਗ ਰਿਹਾ ਹੈ ਇੱਥੇ ਡਬਲ ਟੇਪ ਲਾ ਕੇ ਸੀ ਬਸ ਵੱਟ ਦੀ
दिमाग मोटा भाई तेरा ला दिया ला दी कोई गलत आ की गलत आ यार मैं इधर जाने लिखा हूँ तो शायद ना ये हो ही नहीं सकता उधर उधर कैसे हो जाएगा तो वैसे एक पास ला लाग गया दोनों लोग इधर ही इधर आ आ इधर देख इधर नो देख है ना यार तो मालूम ही प्रॉब्लम इधर भी डबल टेप लग चुकी है तीन पन्ना ने दब दिया तो लगते ना गोल्डन लाइनिंग भी होगी ना फिर तो बहुत बढ़िया लगती है आप इन्हें गोल्डन में देखो गलती रहती है ये ना डबल टेप लग में लगूगी पार्ट पार्ट है ना ऐसा तो रहने दे लो चल लॉन्ग में हवा निकलेगी ना इसमें साइकिल करा दे मर जाते बाद इधर एक्सट्रा जी बढ़ लेनी चाहिए थी तो थोड़ी लुक खराब करूगी थोड़े थोड़े जामे की प्रॉपर तरीके लानी है कि मतलब सारे कितने डबल टेप लगे जिसे नहीं लगती ला लेंगे यार ये ला तो ले हम लाऊंगा पहले ला के देख लिए इधर ला दिए पहले ला दे मैं तो इतने लॉक ला दे हेलो पहले इतने बस चुपका देनी है जड़ी एक्स्ट्रा आ रही है तो लाइक कर देंगे कैंची ना अंदर सुन लेंगे दिखी भी जाए इन्नी का पी जाती है दूजे पास जाना कर दे हर का बड़ा काम पे है लगी लगी देखी अरे इतने जी बाहर जा रही है ना मेरे इतने ही तंग रही डबल टेप थ्री एम भी तो डबल टेप ही होती है की पैन एक पैन तो मीटर भी पैन ही काले रंग सिल्वर पीले रंग काले रंग चकी कैंची चक ला कैंची चक ला बहार जाके तेल बंद सकाई आप एक बार फिर बहार कढ लैन सवेर दे अंदर बहार अंदर बहार करी जा रहे ਤੇ ਹੁਣ ਇੱਕ ਵਾਰ ਜੀ ਲੁੱਕ ਚੈੱਕ ਆਊਟ ਕਰਾ ਦਈਏ ਤੁਹਾਨੂੰ ਪਾਸੇ ਆ ਪਾਸੇ ਨਾਲ ਥੰਬਨੇਲ ਮਿਲ ਜੂਗਾ ਮਿੱਤਰਾਂ ਨੇ ਜਾਮਾ ਉਹ ਲੈਣ ਜਿਹਦੇ ਅੱਗੋਂ ਟਾਇਰ ਚੱਕੇ ਜਾਂਦੇ ਨੀ ਮਿੱਤਰਾਂ ਨੇ ਜਾਮਾ ਉਹ ਲੈਣ ਹੁਣ ਇੱਕ ਵਾਰ ਇਹਦੀ ਰੇਸ ਦੇ ਕੇ ਤੁਹਾਨੂੰ ਦਿਖਾਉਂਦੇ ਹਾਂ ਮਾੜਾ ਸਟਾਰਟ ਕਰਕੇ ਟੇਲ ਆਨ ਕਰੀਆਂ ਉਧਰੋਂ ਥੱਲੇ ਨੂੰ
ਕਰੀ ਅੱਧੀ ਕਿੱਕ ਤੇ ਹੱਟ ਮਾਰ ਦੇ ਕਿੱਕ ਬਹਿ ਕੇ ਜ਼ਿਆਦਾ ਰੇਸ ਨਾ ਨਹੀਂ ਥੋੜ੍ਹੀ ਥੋੜ੍ਹੀ ਦੇ ਰੇਸ ਗਾਇਸ ਆਹ ਚੀਜ਼ ਜਿਹੜੀ ਵਧੀਆ ਹੁੰਦੀ ਹੈ ਬਸ ਬਾਕੀ ਹੁਣ ਲੋਕੇ ਦੀ ਵਧੀਆ ਆ ਗਈ ਲੈ ਚਲਾ ਕੇ ਵੀ ਦਿਖਾ ਦਈਏ ਮਾੜਾ ਜਿਹਾ ਜੰਤਰ ਬੰਦਾ ਬੰਦਾ ਨਾ ਫੀਲ ਕਰਨਾ ਆਪਾਂ ਕਿ ਜਾਂ ਮੇਰੀ ਪਾਵਰ ਜਾਂ ਮੇਰੀ ਉਹ ਆਵਾਜ਼ ਕਿੰਨੀ ਦੇਰ ਬੰਦਾ ਨੂੰ ਪਤਾ ਨਹੀਂ ਵੀ ਜਾਂ ਮੈਂ ਇਦਾਂ आराम ना सुनियो ठीक है मत्थे ते यार पसीना बहुत आंदा ते एदी पावर हैगी है बड़ी घैंट बाकी आ मुंडा दस दूंगा चला के देखिया किदां दा लगदा है अच्छी तरह दस दें पूरा भाईदा ना मुल पाया है दो एक स्पलेंडर एक यामे का बाकी तुम दस्यो भाई तो इन्हें हम हौली हौली सोहना बनाना आप लाइक टारगेट कर दियो भाई 300 का कंप्लीट ठीक है टायर मुंडे ने घुमाता है तो बाकी आह भी बफिंग शफिंग करनी है सारा कुछ ठीक है लटरम फटरम करा आह अपना स्पलेंडर है हैंडल लॉक थोड़ा इधर टेप लाती है डबल टेप ला हूँ सही लगन लग गया ना माड़ा पहले अगो हो रही क्या कुछ लगता है साइडा तो मिलते नहीं होने हाँ ता ही लवाए नहीं होने ये थोड़े जे बाहर है करूँ इन्हें डबल टेप सही नहीं मिली 3M की होंगी एक बिल्कुल पतली जी अपनी हम गड्डी थे लाइटा लगी है ना वो वाली लवाऊंगा शामी जाके ਉੱਥੋਂ ਹੁਣ ਪਰ ਲੁੱਕ ਸਹੀ ਹੋ ਗਈ ਇਹਦੀ ਪਹਿਲਾਂ ਨਾਲੋਂ ਟਾਇਰ ਪਵਾ ਕੇ ਤਾਂ ਹੋਰ ਵਧੀਆ ਜਿਹਾ ਲੱਗਣ ਲੱਗ ਗਿਆ ਪਹਿਲਾਂ ਮਰੀਅਲ ਜਿਹਾ ਲੱਗਦਾ ਸੀਗਾ ਬਾਕੀ ਅੱਗੋਂ ਤਾਂ ਸਹੀ ਲੱਗਣ ਲੱਗ ਗਿਆ।